मॉर्निंग बेटा। सांझी कन कहानी दे लास्ट 2 या 3 क्वेश्चन रहिंदे। कहानी आपां रीड भी कर चुके हां, क्वेश्चंस कर रहे सी कल, ठीक है। लास्ट 2 या 3 क्वेश्चन रहिंदे, वो करन तो बाद आपां एक्स्ट्रा क्वेश्चन करने आ दे, ठीक है, जेहड़े बुक विच नहीं है, ठीक है। एक्स्ट्रा क्वेश्चन तुसी नाल नाल नोट करने। यस, लास्ट क्वेश्चन किहड़ा डिस्कस कीता सी बेटा? अपरन। नेक्स्ट आपां 6 क्वेश्चन करना सी। सब दूर हो जू चुगाट बच रहे, ए शब्द कपूर सिंह ने क्यों अते किस नु कहे सी, ठीक है। एक खान है जिड़े की हौसला दिंदे होए कहे सी, सब दूर हो जू चुगाट बच रहे वान बथेरा, ए शब्द बेटा कपूर सिंह ने दरबारी नु कहे सी जदों उन्हूं पता लगदा है चाची दे कोलों कि दरबारा जिड़ा की है बहुत ज्यादा बीमार है या निमोनिए दी बीमारी दा शिकार है, तो उन्हें ये शब्द जेड़े की हौसला दिंदे हुए दरबारी नु कहे तू हौसला ना हार, ठीक हो जा, ठीक है, जे तू ठीक हो जाएगा फिर तो पैसे कमा लेगा, ठीक है, तेनों किसी किस्म की कोई चिंता करने की लोड़ नहीं, भाव के शब्द उन्हें हौसला दिंदे हुए कपूर सिंह ने दरबारे नु कहे सन। क्लियर है क्वेश्चन है वाला? क्लियर है? यस दिव्यांशी आंसर सुना बेटा, ਕਿਵੇਂ ਹੌਸਲਾ ਦਿੰਦਾ ਹੈ। ਕਹਾਣੀ ਦੇ ਅੰਤ ਵਿੱਚ ਕਪੂਰ ਸਿੰਘ ਆਪਣੇ ਬਿਮਾਰ ਭਰਾ ਨੂੰ ਕਿਵੇਂ ਹੌਸਲਾ ਦਿੰਦਾ ਹੈ। ਜਸ਼ਨ ਸੈਣਪ, ਸੈਣਪ ਕਹਾਣੀ ਦੇ ਕਿਹੜੇ ਕਿਹੜੇ ਪਾਤਰ ਹੈ ਦੱਸ ਦੇ ਬਸ। ਹਾਂ ਹਾਂ ਠੀਕ ਹੈ। ਰੇਜ਼ਾ ਚਿੜਾ सेम क्वेश्चन, कहानी दे अंत विच कपूर सिंह अपने भरा दरबारे नू किवें हौसला दिंदा है। जसलीन सैणप, सैणप जिहड़ा पिछला क्वेश्चन बोलिया सी ना, उहदा क्वेश्चन ही बोलदे, उहदे विच ही आंसर है। ਉਹਨੇ ਕੁਐਸਚਨ ਬੋਲਿਆ ਨਾ ਜਿਹਦੇ ਸਪੈਲ ਲਿਖੇ ਆਪਾਂ, ਉਹਦੇ ਕੁਐਸਚਨ ਵਿੱਚ ਹੀ ਇਹਦਾ ਆਨਸਰ ਹੈ। ਕੁਐਸਚਨ ਨਹੀਂ ਸੁਣਿਆ? ਬੈਠ ਜਾਓ। ਹਾਂ ਬੇਟਾ, ठीक है, गुड। सिमरन, सिमरन सेम क्वेश्चन, ठीक है। कहानी के अंत विच अपने बीमार भरा नूं किवें हौसला दिंदा है, उन्हें हौसला दिंदे हुए शब्द के कि चुगाट बच रहे वान बथेरा, भाव कि तू हौसला ना हार, ठीक है, जे तू ठीक रहेगा तंदुरुस्त रहेगा तो जिहड़ा फिर तो पैसे कमा लवेगा, तो सारिया पुरानियां गल्लां नूं तू भुल जा। पुरानियां दे स्पैल लिखो, भुल दे स्पैल लिखो, पुरानियां ते भुल जा, सारिया पुरानी जिवें लिखने ना तुसी लिखने ना, सारिया पुरानियां गल्लां नूं भुल जा। हाँ नाना, ठीक है, ते मैं तेरी धी दे व्याह ते भी जरूर आवांगा। पुरानियां भुल, भुल दे स्पैलिंग, पुरानियां ते भुल दे स्पैलिंग, आ जा बेटा पुरानियां स्पैलिंग जो तू अपनी बोर्ड नोटबुक ते लिखे।
ਇੱਥੇ ਲਈ ਰਿਕਾਰਡਿੰਗ ਹੋ ਰਹੀ ਹਾਂ ਹਾਂ ਪੁਰਾਣੀਆਂ ਜਦੋਂ ਈ ਦੀ ਸਾਊਂਡ ਆਉਂਦੀ ਫਿਰ ਬਿਹਾਰੀ ਪੈਂਦੀ ਹੈ ਠੀਕ ਹੈ ਜਾ ਨੈਕਸਟ ਹੈ ਸਾਂਝੀ ਕੰਧ ਕਹਾਣੀ ਕਾਰ ਵੀ ਠੀਕ ਹੈ ਸਾਂਝੀ ਕੰਧ ਕਹਾਣੀ ਦੇ ਵਿੱਚ ਕਹਾਣੀਕਾਰ ਨੇ ਕੀ ਸੁਨੇਹਾ ਕੀ ਮੈਸੇਜ ਦਿੱਤਾ ਹੈ ਸਾਂਝੀ ਕੰਧ ਅਰਵਿੰਦ ਸਾਂਝੀ ਕੰਧ ਕਹਾਣੀ ਸਾਰੀ ਕੱਲ ਮੈਂ ਅੱਛੀ ਤਰ੍ਹਾਂ ਸਮਝਾਈ ਸੀ ਉਹਦੇ ਵਿੱਚ ਕਹਾਣੀਕਾਰ ਨੇ ਕੀ ਸੁਨੇਹਾ ਦਿੱਤਾ ਹੈ ਬੋਲ ਹਾਂ ठीक है गुड हाँ बेटा रेणुका सांझी कर कहानी विच कहानीकार ने की स्नेहा दिता है की संदेश हाँ ठीक है हाँ कवन ठीक है गुड हाँ बेटा बुक रख दे बेटा ठीक है गुड ठीक है सांझी कन कहानीकार कहानीकार ने यह सुनेहा दिता है कि सानू ने दूसरिया दी गल्लां विच नहीं आना चाहिए ते दूसरा अपने जिहड़ा कि दिमाग तो कम लेना चाहिए है ठीक है दूसरे दी गल्लां विच ना अते अपने दिमाग तो कम लेना चाहिए है या सानू जमीन जायदाद पिछे अपने भैन भरावां नाल कदे लड़ाई नहीं करनी चाहिए दूसरिया दे स्पैल लिखो दूसरिया दूसरिया बोले ना दूसरिया दिया गल्ला भी नहीं आना चाहिए एक आना दे दूसरिया ते आना राघव स्पेल लिखा के बेटा दूसरिया दे राघव दूसरिया ते आना दे बेटा ऑनलाइन स्टूडेंट भी बेटा नाल नाल स्पेलिंग लिखोगे दूसरिया रेजा लिख रही हो बेटा स्पेलिंग ना ठीक है बिंदी वाले ठीक है ठीक है ओके ठीक है दूसरिया दिया गल्ला विच नहीं आना चाहिदा ते कदे भी अपने भैन भरावां नाल लड़ाई नहीं करनी चाहिदी ठीक है ऐसा सी एक्सरसाइज दे क्वेश्चन हुण एक्स्ट्रा क्वेश्चन जिहड़े बुक विच नहीं है ठीक है फर्स्ट लिखो एक्स्ट्रा क्वेश्चन एक्स्ट्रा क्वेश्चन है फर्स्ट कपूर सिंह इस कहानी का केहो जिहा पात्र है कपूर सिंह इस कहानी दा केहो जिहा पात्र है या केहो जिहा इंसान है इस कहा आ बेटा लॉन्ग क्वेश्चन है वड्डे टू मार्क्स दे अकॉर्डिंग है बेटा हाँ बेटा आर्यन कपूर सिंह इस कहानी का केहो जिहा पात्र है कपूर सिंह कहानी दा नेम दे दे कुछ का पात्र है बेटा लॉन्ग क्वेश्चन है अपरन वेरी गुड यस बेटा धैर्यन यस मैम मैम कपूर सिंह एहो जिहा पात्र है जिसनू गल्लां नाल कोई भी भड़का सकता है इस तों इलावा असीं कहानी विच वी देखिया सी कि ओह छोटी छोटी गल्लां विच बड़ी छेती गुस्सा हो रहा सी
ਇਸ ਪਰ ਜਦੋਂ ਵੀ ਉਸ ਪਰ ਜਦੋਂ ਵੀ ਉਸ ਤੇ ਅਪਰਾਧ ਦੀ ਗੱਲ ਆਉਂਦੀ ਹੈ ਤਾਂ ਉਸ ਨਾਲ ਨਿਮਰਤਾ ਨਾਲ ਵੀ ਪੇਸ਼ ਆਉਣਾ ਚਾਹੁੰਦਾ ਸੀ ਪਰ ਸਰਪੰਚ ਕਰਕੇ ਉਹ ਕਰ ਨਾ ਸਕਾ। ਠੀਕ ਹੈ, ਕਪੂਰ ਸਿੰਘ ਮੇਨ ਇੱਕ ਕਾਂਡ ਇੱਕ ਚੰਗਾ ਇਨਸਾਨ ਇੱਕ ਚੰਗਾ ਪਾਤਰ ਹੈ ਤੇ ਪਹਿਲਾਂ ਲਿਖਣਾ ਮੁੱਖ ਪਾਤਰ ਹੈ, ਪਹਿਲਾਂ ਕੀ ਲਿਖਾਂਗੇ? ਮੁੱਖ ਮੇਨ ਪਾਤਰ ਹੈ, ਮੁੱਖ ਕੈਰੈਕਟਰ। ਮੈਮ ਅਮੀਰ ਲੇਖਕ ਕਿਉਂ ਕਪੂਰ ਸਿੰਘ ਇਸ ਕਾਂਡ ਦਾ ਮੁੱਖ ਪਾਤਰ ਹੈ, ਇੱਕ ਚੰਗਾ ਤੇ ਨੇਕ ਇਨਸਾਨ ਹੈ। ਉਹ ਆਪਣੇ ਭਰਾ ਨਾਲ ਬੜੀ ਨਿਮਰਤਾ ਨਾਲ ਪੇਸ਼ ਆਉਂਦਾ ਹੈ। ਕੰਧ ਬਣਾਉਣ ਤੋਂ ਬਾਰ ਬਾਰ ਇਨਕਾਰ ਕਰਨ ਦੇ ਬਾਵਜੂਦ ਵੀ ਦਰਬਾਰੇ ਦੇ ਭਰਾ ਨਾਲ ਨਿਮਰਤਾ ਨਾਲ ਪੇਸ਼ ਆਉਂਦਾ ਹੈ। ਠੀਕ ਹੈ, ਆਪਣੇ ਭਰਾ ਦਰਬਾਰੇ ਦੇ ਕੰਧ ਬਣਾਉਣ ਤੋਂ ਬਾਰ ਬਾਰ ਇਨਕਾਰ ਜਾਂ ਮਨਾ ਕਰਨ ਦੇ ਬਾਵਜੂਦ ਵੀ ਉਹ ਉਸ ਨਾਲ ਬੜੇ ਪਿਆਰ ਨਾਲ ਗੱਲ ਕਰਦਾ ਹੈ। ਕੰਧ ਬਣਾਉਣ ਤੋਂ ਇਨਕਾਰ ਕਰਨ ਦੇ ਬਾਵਜੂਦ ਵੀ ਆਪਣੇ ਭਰਾ ਨਾਲ ਬੜੇ ਪਿਆਰ ਨਾਲ ਗੱਲ ਕਰਦਾ ਹੈ ਤੇ ਉਹ ਅਖੀਰ ਕਹਾਣੀ ਦੇ ਅਖੀਰ ਤੇ ਆਪਣੇ ਬਿਮਾਰ ਭਰਾ ਨੂੰ ਹੌਸਲਾ ਵੀ ਦਿੱਤਾ। ਸਾਰੀਆਂ ਗੱਲਾਂ ਭੁਲਾ ਕੇ ਕਹਾਣੀ ਦੇ ਅਖੀਰ ਤੇ ਉਹ ਸਾਰੀਆਂ ਪੁਰਾਣੀਆਂ ਗੱਲਾਂ ਨੂੰ ਭੁਲਾ ਕੇ ਆਪਣੇ ਭਰਾ ਨੂੰ ਹੌਸਲਾ ਦਿੰਦਾ ਹੈ। ਕਲੀਅਰ ਬੇਟਾ ਕੁਸ਼ਚਨ ਐਕਸਟਰਾ ਵਾਲਾ? ਹੈ ਦਰਬਾਰਾ ਇਸ ਕਹਾਣੀ ਦਾ ਕਿਹੋ ਜਿਹਾ ਪਾਤਰ ਹੈ? ਠੀਕ ਹੈ, ਜਸਕਰਨ ਸਰਬ ਦਰਬਾਰਾ ਇਸ ਕਹਾਣੀ ਦਾ ਕਿਹੋ ਜਿਹਾ ਪਾਤਰ ਹੈ? ਜਸਕਿਰਤ ਹਾਂ ਬੋਲ ਬੇਟਾ। ਹਾਂ ਬੋਲੋ ਬੇਟਾ, ਦਲਜੀਤ ਬੋਲੋ ਬੇਟਾ। ਦਰਬਾਰਾ ਇਸ ਕਹਾਣੀ ਦਾ ਜਿਹੜਾ ਪਹਿਲਾਂ ਲਿਖਣਾ ਮੇਨ ਪਾਤਰ ਹੈ, ਮੁੱਖ ਪਾਤਰ ਹੈ। ਹਾਂ ਮੁੱਖ ਹੈ ਕਿਉਂਕਿ ਦੋ ਤਿੰਨ ਪਾਤਰ ਹੈ, ਮੇਨ ਸਰਪੰਚ ਦਰਬਾਰਾ ਤੇ ਕਪੂਰ। ਠੀਕ ਹੈ, ਮੁੱਖ ਪਾਤਰ ਹੈ। ਠੀਕ ਹੈ, ਉਹ ਇੱਕ ਗੁੱਸੇ ਵਾਲਾ, ਠੀਕ ਹੈ, ਗੁੱਸੇ ਵਾਲਾ ਪਾਤਰ ਹੈ ਤੇ ਦੂਸਰਿਆਂ ਦੀਆਂ ਗੱਲਾਂ ਵਿੱਚ ਆਉਣ ਵਾਲਾ ਪਾਤਰ ਹੈ, ਜਿਹੜਾ ਦੂਸਰਿਆਂ ਦੀਆਂ ਗੱਲਾਂ ਵਿੱਚ ਆ ਜਾਂਦਾ ਹੈ। ਠੀਕ ਹੈ, ਆਉਣ ਵਾਲਾ ਪਾਤਰ ਹੈ ਜਾਂ ਦੂਸਰਿਆਂ ਦੀਆਂ ਗੱਲਾਂ ਵਿੱਚ ਆ ਜਾਂਦਾ ਹੈ। ਹਾਂ, ਉਹ ਆਪਣੇ ਭਰਾ ਤੋਂ ਵੀ ਜ਼ਿਆਦਾ ਦੂਸਰਿਆਂ ਤੇ ਵਿਸ਼ਵਾਸ ਰੱਖਦਾ ਹੈ। ਉਹ ਜਿਸ ਕਰਕੇ ਉਹ ਸਰਪੰਚ ਦੇ ਕਹਿਣ ਤੇ ਆਪਣੇ ਭਰਾ ਨਾਲ ਲੜਾਈ ਉਹ ਆਪਣੇ ਭਰਾ ਨਾਲ ਸਰਪੰਚ ਦੇ ਕਹਿਣ ਤੇ ਉਹ ਆਪਣੇ ਭਰਾ ਨਾਲ ਲੜਾਈ ਕਰ ਲੈਂਦਾ ਹੈ। ਜਿਸ ਕਰਕੇ ਭਰਾਵਾਂ ਦੀ ਬੋਲਚਾਲ ਹੀ ਜਾਂ ਕਪੂਰ ਸਿੰਘ ਤੇ ਦਰਬਾਰੇ ਦੀ ਬੋਲਚਾਲ ਹੀ ਖਤਮ ਹੋ ਜਾਂਦੀ ਹੈ, ਬੋਲਚਾਲ ਹੀ ਖਤਮ ਹੋ ਜਾਂਦੀ ਹੈ। ਪਰ ਕਹਾਣੀ ਦੇ ਅਖੀਰ ਤੇ ਜਦੋਂ ਬਿਮਾਰ ਹੁੰਦਾ ਹੈ ਤਾਂ ਉਸਨੂੰ ਆਪਣੀ ਗਲਤੀ ਦਾ ਅਹਿਸਾਸ ਹੁੰਦਾ ਹੈ। ਠੀਕ ਹੈ, ਕਹਾਣੀ ਦੇ ਅਖੀਰ ਤੇ ਉਹ ਬਿਮਾਰ ਹੁੰਦਾ ਤਾਂ ਆਪਣੀ ਗਲਤੀ ਦਾ ਅਹਿਸਾਸ ਹੁੰਦਾ ਹੈ। ਕਹਾਣੀ ਦੇ ਅੰਤ ਤੇ ਜਦੋਂ ਉਹ ਬਿਮਾਰ ਹੁੰਦਾ ਹੈ ਤਾਂ ਉਸਨੂੰ ਆਪਣੀ ਗਲਤੀ ਦਾ ਅਹਿਸਾਸ ਹੁੰਦਾ ਹੈ। ਨੈਕਸਟ ਹੈ ਸਰਪੰਚ।
सरपंच इस कहानी का केहो जिहा पात्र है? सरपंच इस कहानी का केहो जिहा पात्र है? सुना बेटा, बोल बेटा, सरपंच इस कहानी का केहो जिहा पात्र है? सरपंच जेड़ा कि इस कहानी का एक बुरा इंसान है। हाँ हो ठीक है, एक बुरा पात्र है। ओहो दूसरियां नू भड़काउन वाला है। ओहो दूसरियां नू भड़काउन वाला पात्र है, भड़काउन वाला इंसान है। ਉਹ ਦੂਸਰਿਆਂ ਨੂੰ ਭੜਕਾਉਣ ਵਾਲਾ ਪਾਤਰ ਹੈ ਤੇ ਉਹ ਬੜੀ ਚਲਾਕੀ ਨਾਲ ਦਰਬਾਰੇ ਨੂੰ ਇਸ਼ਾਰਾ ਕਰਕੇ ਕੰਧ ਬਣਾਉਣ ਤੋਂ ਮਨਾ ਕਰਨ ਲਈ ਕਹਿੰਦਾ ਹੈ। ਬੜੀ ਚਲਾਕੀ ਨਾਲ ਦਰਬਾਰੇ ਨੂੰ ਕੰਧ ਬਣਾਉਣ ਤੋਂ ਮਨਾ ਕਰਨ ਲਈ ਕਹਿੰਦਾ ਹੈ। नेक्स्ट है, कपूर सिंह ने मजदूरी दे पैसे क्यों छड़े सन? या कपूर सिंह ने दरबारे नू मजदूरी दे पैसे क्यों छड़े सन? लोग क्वेश्चन है, वन मार्क्स नहीं है। ठीक है, हाँ बेटा क्यों छड़े सन? ठीक है बेटा, क्यों नहीं छड़े सी? ਕਿਉਂਕਿ ਕੰਧ ਬਣਾਉਣ ਦੀ ਜ਼ਿਆਦਾ ਲੋੜ ਇੱਕ ਤਾਂ ਕਪੂਰ ਸਿੰਘ ਨੂੰ ਸੀ, ਠੀਕ ਹੈ, ਕੰਧ ਬਣਾਉਣ ਦੀ ਲੋੜ ਕਪੂਰ ਸਿੰਘ ਨੂੰ ਸੀ। ਬਾਰ ਬਾਰ ਸਮਝਾਉਣ ਦੇ ਬਾਵਜੂਦ ਵੀ, ਠੀਕ ਹੈ, ਕਪੂਰ ਸਿੰਘ ਦੇ ਦਰਬਾਰੇ ਨੂੰ ਬਾਰ ਬਾਰ ਸਮਝਾਉਣ ਦੇ ਬਾਵਜੂਦ ਵੀ ਦਰਬਾਰਾ ਬਾਰ ਬਾਰ ਜਿਹੜਾ ਕਿ ਇਨਕਾਰ ਕਰ ਰਿਹਾ ਸੀ। ਦਰਬਾਰਾ ਕਪੂਰ ਸਿੰਘ ਦੇ ਬਾਰ ਬਾਰ ਸਮਝਾਉਣ ਦੇ ਬਾਵਜੂਦ ਵੀ ਉਹਨੇ ਇਨਕਾਰ ਕਰ ਰਿਹਾ ਸੀ। ਬੇਟਾ ਤੇਰਾ ਆਂਸਰ ਵੀ ਠੀਕ ਸੀ ਬਿਲਕੁਲ, ਚਾਹੇ ਉਹ ਲਿਖ ਲਈ, ਠੀਕ ਹੈ, ਬਾਰ ਬਾਰ ਇਨਕਾਰ ਕਰ ਰਿਹਾ ਸੀ। ਜੋ ਨੀ ਐਸ ਸੇਮ ਲਾਈਨਾਂ ਲਿਖੀਆਂ ਹੁੰਦੀਆਂ, ਠੀਕ ਹੈ, ਤੁਸੀਂ ਆਪਣੀ ਲੈਂਗ ਸਮਝ ਕੇ ਕਦੇ ਵੀ ਬੇਟਾ, ਮੈਂ ਤੁਹਾਨੂੰ ਅੱਗੇ ਵੀ ਸਮਝਾਇਆ ਸਟਾਰਟਿੰਗ ਤੋਂ ਹੀ, ਬੁੱਕਿਸ਼ ਲੈਂਗੁਏਜ ਤਾਂ ਲਿਖਣੀ ਨੀ, ਬੁੱਕ ਪੜ੍ਹ ਕੇ ਐਣੀ, ਜੇ ਤੁਸੀਂ ਕਾਪੀ ਤੇ ਲਿਖਣਾ ਐਜ਼ ਇਟ ਇਜ਼ ਲਾਈਨਾਂ ਚੱਕਣੀ, ਨੈਵਰ, ਠੀਕ ਹੈ, ਹਮੇਸ਼ਾ ਸਮਝ ਕੇ ਆਪਣੇ ਆਪ ਲਾਈਨਾਂ ਲਿਖਣੀ, ਆਪਣੇ ਆਪ ਖੁਦ ਲਾਈਨ ਬਣਾ ਕੇ ਸਮਝ ਕੇ। ਜੇ ਬੁੱਕਿਸ਼ ਲੈਂਗੁਏਜ ਲਿਖੋਗੇ ਤੁਹਾਨੂੰ ਆਂਸਰ ਜਲਦੀ ਹੀ ਭੁੱਲ ਜਾਣਾ, ਪਰ ਜੇ ਸਮਝ ਕੇ ਲਿਖੋਗੇ ਤੁਹਾਨੂੰ ਕਦੇ ਵੀ ਨਹੀਂ ਭੁੱਲਦਾ। ਇਸ ਕਰਕੇ ਕਦੇ ਵੀ ਹਮੇਸ਼ਾ ਕੋਸ਼ਿਸ਼ ਕਰਨਾ, ਕਦੇ ਵੀ ਬੁੱਕਿਸ਼ ਲੈਂਗੁਏਜ ਤਾਂ ਲਿਖਣੀ ਨਹੀਂ, ਠੀਕ ਹੈ, ਸਮਝ ਕੇ ਆਪਣੇ। ਹੁਣ ਜਿਵੇਂ ਇਹਨੇ ਕੁਸ਼ਚਨ ਬੋਲਿਆ ਤਾਂ ਵੀ ਬਹੁਤ ਅੱਛਾ ਬੋਲਿਆ, ਠੀਕ ਹੈ, ਠੀਕ ਹੈ, ਲਾਈਨਾਂ ਵੀ ਆ ਸਕਦੀਆਂ, ਕਿ ਆਪਣੇ ਕੋਲ ਲਾਈਨ ਬਣਾਓ, ਠੀਕ ਹੈ, ਸਮਝ ਕੇ, ਠੀਕ ਹੈ, ਆਂਸਰ ਉਹਦੇ ਠੀਕ ਉਹੀ ਹੋਣਾ ਚਾਹੀਦਾ, ਪਰ ਲਾਈਨ ਤੁਸੀਂ ਆਪਣੇ ਆਪ ਬਣਾਓ, ਠੀਕ ਹੈ। ਹਾਂ ਇਨਕਾਰ ਇਸ ਲਈ ਕੀਤਾ, ਇਸ ਲਈ ਮਜ਼ਦੂਰੀ ਦੇ ਪੈਸੇ ਛੱਡੇ ਸੀ ਕਿਉਂਕਿ, ਇੱਕ ਮਿੰਟ ਸੁਣੋ ਲਾਈਨ, ਠੀਕ ਹੈ, ਕਿਉਂਕਿ ਬੈਠੋ